श्रोमणी गुरुद्वारा प्रबंधक कमेटी के प्रधान साहब बैठे ने, इन्हां नूं समुचे वर्ल्ड दे दुनिया भर के सिख गुरद्वारियां दे प्रधानां नूं गुरद्वारा कमेटियां नूं अज दे इस मंच तों एक अपील जरूर करनी चाहुंदा कि अपने अपने गुरद्वारा साहब के दरवाजे के अगे इन्हां बंदी सिंघां दीआं तस्वीरां दे सहित फ्लैक्स बोर्ड लाओ। और लिखो कले कले बंदी सिंह बारे कि कितना समा हो गया बंदी खाने च बैठिया जेल च बैठिया और केड़ी सरकार है जिहड़ी इहनूं रिहा नहीं कर रही। लाउणे आ ना पोस्टर लाओ उत्ते लिखो मौत दे सौदागर जिन्हां ने मावां भैणां धीआं सब दे सुहाग उजाड़े बच्चों नूं यतीम किया मार मार के उन्हां दीआं खून दे नाल उन्हां दीआं नदियां तुसीं करवातीआं ये लिखो लाइनां ते ला दिओ। मैं तो कहना लाओ पर उत्ते लिखो ये मौत दे सौदागर। जथेदार साहब उन्हां दे अगे असीं सिर झुकाउने आ अगर जथेदार साहब ने कहना शुरू करता मुंडे हथियार चुक लो तो तुसीं दसो फिर आपां कित्थे खड़े हैं तो पोलीटिकल पार्टियां क्यों नहीं बोलदियां। एक मिनट जिहड़े जिन्हां लोकां ने पंजाब दे विच बेगुनाहां दा कतलेआम किया जिन्हां ने पंजाब च बेगुनाहां दा कतलेआम किया भैणां दे सुहाग उजाड़े बच्चे यतीम किए खून दीआं नदियां वखाईआं ढेरां दे ढेर बसां चों लाह के साडे भरावां नूं उन्होंने मार दिता उन्हां नूं कहिंदे ने बंदी सिख दिल्ली च मारदे ने धरना तो पंजाब अपनी शांति कौन दऊ। बेगुनाहां दे कातल किसी पार्टी किसी धर्म किसी मजहब के होण बेगुनाहां दे कातल बेगुनाह ने उन्हां नूं मार के ते कहिंदे ने उन्हां नूं छड्ड दिओ बंदी सिख बना दिओ। ਉਹ ਰਸਤੇ 'ਚ ਜਾਂਦਾ ਹੋਇਆ ਕੋਈ ਵਿਅਕਤੀ ਜਿਹਦੇ ਹੱਥ 'ਚ ਗੋਲੀ ਨਹੀਂ ਬੰਦੂਕ ਨਹੀਂ ਕਿਰਪਾਨ ਨਹੀਂ ਤਰਛੂਲ ਨਹੀਂ ਲਾ ਕੇ ਲਾਈਨ 'ਚ ਖੜਾ ਕਰਕੇ ਮਾਰ ਦਿਓ ਇਹ ਕਿਹੜੇ ਸਾਡੇ ਇਤਿਹਾਸ 'ਚ ਲਿਖਿਆ ਸਿੱਖ ਕੌਮ। ਸਿੱਖ ਕੌਮ ਤਾਂ ਮਜ਼ਲੂਮਾਂ ਦੀ ਰਾਖੀ ਦੀ ਬਣੀ ਗਈ। ਸਭ ਤੋਂ ਪਹਿਲਾਂ ਸਾਨੂੰ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਸਵਾਰਥ ਛੱਡੇ ਨੇ ਪੈਣਗੇ ਤਾਂ ਜਾ ਕੇ ਪੰਜਾਬ 'ਚ ਅਮਨ ਸ਼ਾਂਤੀ ਆਏਗਾ। ਸਿੰਘ ਸਾਹਿਬ ਦੀ ਗੱਲ ਕੀਤੀ ਕਰ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਵਾ ਕਿਹਦੇ ਵੱਲੋਂ ਸਿੰਘ ਸਾਹਿਬ ਦੇ ਵੱਲੋਂ ਸ਼ਿਰਕਾ ਤਖਤੀ ਜਹੇਦਾਰ ਦੇ ਵੱਲੋਂ ਕੀ ਜਿਹੜੀਆਂ ਪੋਸਟਰ ਲਗਾਏ ਜਾਣਗੇ ਹਰ ਇੱਕ ਗੁਰਦੁਆਰੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਉਹਨੂੰ ਤੁਸੀਂ ਕਿਦਾਂ ਦੇਖ ਰਹੇ ਹੋ ਕਿੰਨੇ ਬਿਆਨ ਦਿੱਤਾ ਸਿੰਘ ਸਾਹਿਬ ਦੇ ਲੋ ਮੈਨੂੰ ਇੱਕ ਗੱਲ ਦੱਸੋ ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਹਰਿਮੰਦਰ ਸਾਹਿਬ ਹਿੰਦੂ ਮੁਸਲਮਾਨ ਸਿੱਖ ਈਸਾਈ ਹਰ ਧਰਮ ਹਰ ਮਜ਼ਹਬ ਦਾ ਵਿਅਕਤੀ ਨਮਸਤਕ ਕਰਦਾ ਹੈ ਕੋਈ ਇਹੋ ਜਿਹਾ ਮਜ਼ਹਬ ਨਹੀਂ ਜਿਹੜਾ ਉੱਥੇ ਨਮਸਤਕ ਨਹੀਂ ਕਰਦਾ। ਮੈਂ ਉਹਨਾਂ ਨੂੰ ਪੁੱਛਣਾ ਇਹ ਮੌਤ ਦੇ ਉੱਤੇ ਲਿਖੋ ਜੇ ਤੁਸੀਂ ਲਾਉਣੇ ਆ ਨਾ ਪੋਸਟਰ ਲਾਓ ਉੱਤੇ ਲਿਖੋ ਮੌਤ ਦੇ ਸੌਦਾਗਰ ਜਿਨ੍ਹਾਂ ਨੇ ਮਾਵਾਂ ਭੈਣਾਂ ਧੀਆਂ ਸਭ ਦੇ ਸੁਹਾਗ ਉਜਾੜੇ ਬੱਚਿਆਂ ਨੂੰ ਯਤੀਮ ਕੀਤਾ ਮਾਰ ਮਾਰ ਕੇ ਉਹਨਾਂ ਦੀਆਂ ਖੂਨ ਦੇ ਨਾਲ ਉਹਨਾਂ ਦੀਆਂ ਨਦੀਆਂ ਤੁਸੀਂ ਕਰਵਾਤੀਆਂ ਇਹ ਲਿਖੋ ਲਾਈਨਾਂ 'ਤੇ ਲਾ ਦਿਓ। ਮੈਂ ਤਾਂ ਕਹਿੰਦਾ ਲਾਓ ਪਰ ਉੱਤੇ ਲਿਖੋ ਇਹ ਮੌਤ ਦੇ ਸੌਦਾਗਰ ਨੇ ਅਸੀਂ ਕਹਿੰਦੇ ਹਾਂ ਲਾਓ ਲੋਕਾਂ ਨੂੰ ਪਤਾ ਲੱਗੇ ਮੌਤ ਦੇ ਸੌਦਾਗਰ ਹਰਿਮੰਦਰ ਸਾਹਿਬ ਦੇ ਅੰਦਰ ਵੜਨ ਤੋਂ ਪਹਿਲਾਂ ਨਮਸਤਕ ਹੋਣ ਤੋਂ ਪਹਿਲਾਂ ਇਹ ਲੋਕ ਦੇਖਣ ਕਿ ਮੌਤ ਦੇ ਸੌਦਾਗਰਾਂ ਲਈ ਸਾਡਾ ਚੜਾਇਆ ਹੋਇਆ ਉੱਥੇ ਪੈਸਾ ਲੰਗਰ ਲਈ ਮਾਨਵਤਾ ਲਈ ਐਜੂਕੇਸ਼ਨ ਲਈ ਸੇਵਾ ਲਈ ਸਿੱਖ ਧਰਮ ਨੂੰ ਪ੍ਰਫੁੱਲਤ ਕਰਨ ਲਈ ਜਿਹੜਾ ਅਸੀਂ ਪੈਸਾ ਆਪਣੀ ਦਸਾਂ ਨੋਹਾਂ ਦੀਆਂ ਕਮਾਈਆਂ ਨਾਲ ਜਿਹੜਾ ਉੱਥੇ ਦਿੰਦੇ ਹਾਂ ਨਮਸਤਕ ਹੋ ਕੇ ਉਹ ਪੈਸਾ ਮੌਤ ਦੇ ਸੌਦਾਗਰਾਂ ਲਈ ਲਾਇਆ ਜਾਏਗਾ ਜਿਨ੍ਹਾਂ ਨੇ ਭੈਣਾਂ ਦੇ ਸੁਹਾਗਾਂ ਨੂੰ ਉਜਾੜਿਆ ਬੱਚਿਆਂ ਨੂੰ ਯਤੀਮ ਕੀਤਾ ਖੂਨ ਦੀਆਂ ਨਦੀਆਂ ਵਹਾਈਆਂ ਇਹ ਸਿੱਖ ਕੌਮ ਨੂੰ ਬਦਨਾਮ ਕਰਨ ਲਈ ਇਹ ਪੈਸਾ ਲਾਇਆ ਜਾ ਰਿਹਾ। ਲਿਖ ਦਿਓ ਜਿਹੜੇ ਬੇਗੁਨਾਹਾਂ ਦੇ ਕਾਤਲ ਨੇ ਮੌਤ ਦੇ ਸੌਦਾਗਰਾਂ ਨੇ 20-20 ਲੱਖ ਰੁਪਈਆ ਲੋਕਾਂ ਦਾ ਖੂਨ ਪਸੀਨੇ ਦੀ ਕਿਰਤ ਕਮਾਈ ਸਿੱਖੀ ਕੌਮ ਨੂੰ ਪ੍ਰਫੁੱਲਤ ਕਰਨ ਲਈ ਉਹ ਜਿਹੜਾ ਪੈਸਾ ਉੱਥੇ ਚੜਾਵਾ ਚੜਿਆ ਜਾ ਰਿਹਾ ਉਹ ਕੋਰਟਾਂ ਦੇ ਵਿੱਚ ਇੱਕ ਟਾਈਮ ਦੀ ਵਕੀਲ ਮੌਤ ਦੇ ਸੌਦਾਗਰਾਂ ਲਈ 20 ਲੱਖ ਰੁਪਈਆ ਲੈਂਦਾ ਇੱਕ ਘੰਟੇ ਲਈ। ਇਹ ਵੀ ਦੱਸੋ ਆ ਸਾਡਾ ਸਿੱਖ ਕੌਮ ਦਾ ਇਤਿਹਾਸ ਹੈ ਸਾਡਾ ਸਿੱਖ ਕੌਮ ਦਾ ਇਤਿਹਾਸ ਤਾਂ ਮਜ਼ਲੂਮਾਂ ਦੀ ਰੱਖਿਆ ਲਈ ਹੈ ਭੈਣਾਂ ਦੇ ਸੁਹਾਗਾਂ ਦੀ ਰੱਖਿਆ ਲਈ ਹੈ ਮਾਨਵਤਾ ਲਈ ਹੈ ਗੁਰੂ ਮਹਾਰਾਜ ਦੀ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਹੈ ਨਾ ਕਿ ਮੌਤ ਦੇ ਸੌਦਾਗਰਾਂ ਨੂੰ ਬਚਾਉਣ ਲਈ ਹੈ।